सदे मन मेले है, इस करके सानू बाण दा रस नहीं आउंदा, इनाम दा रस नहीं आउंदा, माणी नहीं विच खुदा नहीं, पर इस गुरबाणी दे रोशनी विच इस ते विचार कर रहे हो। ओके प्रचार छेड़दा हूं समाओ। गुरबाणी की तुक आउंदी है मन मैला, याद करने की कोशिश करो, मन मैला पक्कना हो गई, मन मैले मन नाल पक्की नहीं हो सकती, नाम ना पाया जाए, जब पक्की नहीं होगी तो नाम किस तरह प्राप्त हूं। इतने पक्ति नाम ऑल दिस थिंग्स विद रिचेस ये सारे सारी प्राप्तियां इट हैंग्स ऑन मन मैला, मैले मन के उत्ते डिवॉल्व कर। हम अपना समझ नहीं आती कि मन मैला हर एक इंसान कहता है कि मेरा मन नहीं, मेरा मन तो नहीं मैला। जे इन पता लग जाए कि मेरे अंदर मैला है, बारो इन्हें शिंगार न करे, जिन्हें अस बारो शिंगार करने उन्होंने अपने आप को धोखा दे रहा कि मैं मेरा अंदर ठीक है। साडे मेकअप साडियां टाइयां साडे पाउडर साडे क्रीम दस रहे कि अपने आप को तुम धोखा दे रहे हैं, क्योंकि मन तो मैला है। मैले का की है निशानी की है कि जब तुम बाणी पढ़ते हो एक किन्नी डूंगी जाती है थोड़े अंदर, कोई महापुरुष की गल सुनते हो थोड़े अंदर किन्नी डूंगी जाती है, वो तो इतने ही नहीं, इतने भी मन हो कुछ करता रहता है बाणी कीर्तन सुन के, तो जो घरों बाहर गए थोड़ा निकले तो वो चीज फिर आ जाती है, वो भी डोमिनेंट है, वो जड़ी फिर भी डोमिनेंट हो जाती है। दैट मीन्स कि वाणी पवित्र है, वाणी की है, वाणी रब्बी है, ओह मैल तो टिक नहीं सकती। जिस तरह गर्मलाइज आयरन दे उत्ते जिन चीज नु गर्मलाइज किसे ना किता जावे ओ देते पानी टिकदा नहीं है, जिस तरह ठंडी चीज दे उत्ते पानी टिकदा नहीं है। एक इतने थोड़ा जा डाइग्रेस में करना है कि लोग परोठे बड़े पसंद करते हैं, ते मैं कहना तुझ परोठे क्यों खाने हो, आज छोटी जोर से जो दर्द है छोटी जन गंडा बनिया रूमेटिज्म ते गाउट ते होर सवा के किन्या बीमारियां ब्लड प्रेशर वगैरह इस वास्ते हमने कि तुसी परोठे खाने फ्राइड चीजा खाने हो, वो फ्राइड चीजा ना ਕੋਈ ਕਹੇ ਇਹਨਾਂ ਨੂੰ ਕਿੰਨੇ ਡਾਕਟਰ ਦੱਸੀ ਜਾਣ, ਕਿੰਨਾ ਕਹੇ ਜੀਭ ਦਾ ਸਵਾਦ ਇੰਨਾ ਜ਼ਬਰਦਸਤ ਹੈ ਕਿ ਜ਼ਬਰਦਸਤ ਹੈਗਾ ਕਿ ਉਹ ਅਸੀਂ ਜਾਣਦੇ ਹੋਏ ਕਿ ਇਹ ਸਾਨੂੰ ਨੁਕਸਾਨ ਦੇ ਫਿਰ ਵੀ ਨਹੀਂ ਕਰ ਸਕਦੇ, ਇਤਨਾ ਪ੍ਰੀਡੋਮੀਨੈਂਟ ਹੈ ਸਾਡੇ ਜੀਭ ਦਾ ਸਵਾਦ। ਮੈਂ ਉਹਨਾਂ ਕਿ ਸੇ ਇਹ ਥਿੰਕ ਕਰੋ, ਦੋ ਗਲਾਸ ਲਿਓ ਪਾਣੀ ਦੇ, ਇੱਕ ਵਿੱਚ ਸਾਦਾ ਕਾਗਜ਼ ਡਬੋ ਦਿਓ ਤੇ ਇੱਕ ਵਿੱਚ ਤੁਸੀਂ ਉਹ ਤੇਲ ਲਾ ਕੇ ਫਰਾਈ ਕਰਕੇ ਉਸ ਕਾਗਜ਼ ਨੂੰ ਉਹਦੇ ਵਿੱਚ ਡਬੋ ਦਿਓ, ਇੱਕ ਘੰਟੇ ਮਗਰੋਂ ਦੇਖੋ ਕਿ ਉਹਦਾ ਉਹ ਗਲ ਜਾਏਗਾ ਤੇ ਉਹ ਮੰਮੀ ਦਸ ਦਿਨ ਰੱਖ ਛੱਡੋ ਉਸ ਤਰ੍ਹਾਂ ਪਿਆ ਰਹੇ। ਸਿੰਪਲ ਗੱਲਾਂ ਹੈ, ਫਿਰ ਉਹ ਕਿਉਂ ਕਿਉਂ ਨਹੀਂ ਉਹਨੇ ਉਹ ਗਲਿਆ, ਇਸ ਵਾਸਤੇ ਉਹ ਗੱਲ ਬਣਾਈ ਤੇਲ ਨਾ ਹੋਇਆ ਹੋਇਆ। ਹੋਰ ਗੱਲ ਇੱਕ ਮਾੜੇ ਦੇ ਕੱਪੜੇ ਦੇ ਉੱਤੇ ਕਿਸੇ ਕਾਗਜ਼ ਦੇ ਤੇ ਕਿਸੇ ਚੀਜ਼ ਦੇ ਸਪਰਸ਼ ਦੇ ਉੱਤੇ ਆਰਡੀਨਰੀਲੀ ਮੈਲ ਹੈ, ਉਹ ਗਿੱਲਾ ਕਰਕੇ ਤੁਸੀਂ ਧੋ ਸਕਦੇ, पर जे वो ही कपड़ा ठंडा हो जाए, वो गैल्वेनाइज हो जाए, ठंडा हो जाए, ऑयल लग जावे, ता ओनो लाउना नाम मुमकिन है। इतनी बस नहीं, तीसरा एक तीसरी स्टेज भी है, वो है कि जरो जे विच सी क्यों अचानक कुछ चीज पा देने हो ते वो सिर्फ बारों ही नहीं कुछ एक ग्लेज कुछ जो होंगे है उस पानी नहीं बढ़ता, ग्लेज किते होंगे बड़े चमकते होंगे उस पानी नहीं बढ़ता, उस घ्यो पाओगे कोई भी नहीं कर सकेगा, ये तो गैल्वेनाइजेशन होगी ना। दूसरे पास से पानी असर नहीं करता, दूसरे पास से खोल कर के इन्हें जब तुम पा के रखो जड़ी चीज पाओगे जोरी बदबू होगी, छे महीने रखो, दो महीने रखो, चार महीने रखो, जो वो चीज कट दो अचार ले लो, जस्ट एग्जाम्पल कुछ अचार कट दो धो लो, साबना धो लो, धुप्पे सुखा लो, कुछ कर लो,
ਤੁਸੀਂ ਸੁਣ ਕੇ ਦੇਖੋਗੇ ਆਪਣੇ ਆਪ ਸਮਝੋਗੇ ਮੈਂ ਇਹਦੇ ਚੋਂ ਉਹਦੀ ਬਦਬੋ ਕੱਢ ਛੱਡੀ ਹੈ, ਤੁਸੀਂ ਨਾਮ ਨਿਸ਼ਾਨੀ ਰਹਿਣ ਦਿੱਤਾ, ਪਰ ਜੋ ਕੋਈ ਚੀਜ਼ ਪਾਓਗੇ ਉਹਦੇ ਵਿੱਚ ਤੁਸੀਂ ਦੇਖੋਗੇ ਰਾਤ ਨੂੰ ਪਾਇਆ ਸਵੇਰ ਨੂੰ ਉਹ ਜਿਹੜੀ ਉਹਦੇ ਅੰਦਰ ਚੀਜ਼ ਪਾਈ ਸੀ ਉਹਦੀ ਉਹਦੇ ਚੋਂ ਬਦਬੋ ਸ਼ੁਰੂ ਹੋ ਜਾਏ, ਚੀਜ਼ ਦੱਸ ਜਾਏਗੀ ਉਹ ਵਜ੍ਹਾ ਕਿਉਂ। ਇੱਕ ਗੈਲਵਨਾਈਜੇਸ਼ਨ ਹੈ ਯਾਦ ਰੱਖਣ ਵਾਲੀ ਚੀਜ਼, ਇੱਕ ਹੈ ਦੱਸਣਾ ਕਿ ਉਹਦੇ ਫੋਰਸ ਦੇ ਵਿੱਚ ਇਨਫਿਲਟ੍ਰੇਟ ਇਨਫਿਲਟ੍ਰੇਟ ਹੋ ਗਿਆ ਉਹ ਬਦਬੋ ਉਹ ਚੀਜ਼ ਕਿ ਉਹਦੇ ਰਸ ਗਿਆ, ਇਹਨੂੰ ਕਹਿੰਦੇ ਆ ਪੰਜਾਬੀ ਚ ਰਸ ਗਿਆ, ਤੇ ਉਹ ਰਸਿਆ ਹੋਇਆ ਚੀਜ਼ ਉਹਨੂੰ ਟੁਕੜੇ ਟੁਕੜੇ ਕਰ ਦਿਓ, ਇੰਨਾ ਟੁਕੜਾ ਲੈ ਲਓ ਘਿਓ ਵਾਲੇ ਪਾਂਡੇ ਦਾ ਇੰਨਾ ਟੁਕੜਾ ਲੈ ਲਓ, ਜੇ ਉਹਨੂੰ ਜਦੋਂ ਵੀ ਕਿਸੇ ਪਾਸੇ ਉਹਨੂੰ ਹੱਥ ਲਾਓਗੇ ਤੁਹਾਡਾ ਹੱਥ ਠੰਡਾ ਹੋ ਜਾਏ, ਕਿਸੇ ਕੱਪੜਾ ਲੱਗੂਗਾ ਉਹ ਠੰਡਾ ਹੋ ਜਾਏਗਾ, ਕਿਸੇ ਉਸ ਮਾੜਾ ਜਾ ਕਿਤੇ ਗਰਮੀ ਲੱਗੇਗੀ ਉਸ ਚੋਂ ਉਦੋਂ ਠੰਡਾ ਬਾਹਰ ਨਿਕਲ ਆਏਗਾ ਇੰਨੇ ਟੁਕੜੇ ਚੋਂ, ਤੇ ਉਹਨੂੰ ਜੋ ਸੁੰਘੋਗੇ ਉਹਨੂੰ ਚ ਬਦਬੋ ਆਏਗੀ। ਦੇਖੋ ਸਾਡੀ ਕੀ ਹਾਲਤ ਹੈ, ਅਸੀਂ ਜਨਮਾਂ ਜਮਾਤਾਂ ਤੋਂ ਇੱਥੇ ਗੰਦ ਭਰਿਆ ਹੋਇਆ ਮਨ ਵਿੱਚ ਇਨਫਿਲਟ੍ਰੇਟ ਹੋਇਆ ਹੋਇਆ ਹੈ, ਪ੍ਰੋਸੀਲੀਟ ਹੋਇਆ ਹੋਇਆ ਹੈ, ਇਤਨਾ ਡੂੰਘਾ ਗਿਆ ਹੋਇਆ ਹੈ, ਇੱਕ ਤਾਂ ਬਾਹਰੋਂ ਅਸੀਂ ਗੈਲਵਨਾਈਜ਼ ਕੀਤਾ ਹੋਇਆ ਬਾਹਰਲਾ ਅਸਰ ਨਹੀਂ ਹੁੰਦਾ, ਇੱਕ ਅੰਦਰਲਾ, ਦੇਖੋ ਦੋ ਚੀਜ਼ਾਂ, ਇੱਕ ਤਾਂ ਬਾਹਰੋਂ ਗੈਲਵਨਾਈਜ਼ ਉੱਪਰ ਨਹੀਂ ਕੀਤਾ ਹੋਇਆ ਕਿ ਬਾਹਰੋਂ ਕੋਈ ਅਸਰ ਨਾ ਹੋਵੇ, ਇੱਕ ਅੰਦਰ ਸਾਡੇ ਇੰਨਾ ਗੰਦ ਭਰਿਆ ਹੋਇਆ ਹੈ ਕਿ ਉਹ ਸਾਡੇ ਅੰਦਰ ਉਹਦੀ ਬਦਬੋ ਇੰਨੀ ਪਈ ਹੈ, ਤੇ ਇਸੇ ਇਹੀ ਕਾਰਨ ਹੈ ਸਾਡੇ ਅੰਦਰ ਇਹ ਬਾਣੀ ਦਾ ਅਸਰ ਨਹੀਂ ਹੁੰਦਾ। ਇੱਥੇ ਆਏ ਇਕੱਠੇ ਹੋਏ ਤੁਸੀਂ, ਕਿਸੇ ਨੇ ਸਿਰ ਸੁਰ ਹਲਾਇਆ, ਕਿਸੇ ਨੇ ਉਹ ਸਾਡੇ ਉਹ ਗੱਲ ਬਣਾਈ ਸੀ ਉੱਪਰ ਦੀ ਮਾੜਾ ਗਿੱਲਾ ਹੁੰਦਾ ਹੈ, ਉਹ ਥੱਲੇ ਤਾਂ ਜਾਂਦਾ ਹੀ ਨਹੀਂ, ਥੱਲੇ ਨੀਚੇ ਜਾਂਦਾ ਹੈ ਤੇ ਗਾਂ ਹੋ ਪਿਆ ਹੈਗਾ। ਪਿਛਲੇ ਜਨਮਾਂ ਜਮਾਤਰਾਂ ਦਾ ਸਾਡੇ ਅੰਦਰ ਬਦਬੋ ਅੰਦਰ ਪਈ ਹੈ, ਰੂੜੀ ਪਈ ਹੈ, ਉਹ ਅਸਰ ਨਹੀਂ ਹੋਣਗੇ ਉਹ ਕੀ ਕਰੇ, ਇਹ ਬਾਹਰਲੀ ਖੁਸ਼ਬੂ ਕਿਵੇਂ ਜਾਵੇ, ਉਹ ਤਾਂ ਅੰਦਰੋਂ ਬਾਈ ਫੋਰਸ ਨਿਕਲ ਰਹੀ ਹੈ ਬਦਬੋ, ਬਾਹਰ ਖੁਸ਼ਬੂ ਵਾਲੀ ਚੀਜ਼ ਵੀ ਉਹਦੇ ਚ ਪਾ ਲਓ ਤੁਸੀਂ, ਖੁਸ਼ਬੂ ਵਾਲੀ ਚੀਜ਼ ਨੂੰ ਡੋਮੀਨੇਟ ਕਰ ਦੇਗੀ, ਓਵਰਵੈਲਮ ਕਰ ਦੇਗੀ ਅੰਦਰ ਦੀ ਬਦਬੋ, ਸਾਡੇ ਕਈ ਹਾਲ ਹੈ। ਉਹ ਨਾਮ ਕਿਵੇਂ ਜਪਿਆ ਜਾਵੇ, ਬਾਣੀ ਸਾਫ਼ ਕਹਿੰਦੀ ਹੈ ਮਨ ਮੈਲਾ, ਦੇਖੋ ਜੀ ਭਗਤ ਨਾ ਹੋਵੇ ਕਲੀਅਰ ਡਿਕਲੇਰੇਸ਼ਨ ਹੈ, ਭਗਤ ਨਾ ਹੋਵੇ ਤੇ ਜੋ ਭਗਤੀ ਨਹੀਂ ਹੋ ਸਕਦੀ, ਤਾਂ ਫਿਰ ਨਾਮ ਨਾ ਪਾਇਆ ਜਾਏ, ਨਾਮ ਤਾਂ ਬਹੁਤ ਦੂਰ ਹੈ ਗਿਆ ਨਾ, ਪਾਣੀ ਤਾਂ ਬਣਦਾ ਨੀ ਉਹਦੇ ਚ, ਕੋਈ ਚੀਜ਼ ਨੀ ਬਾਹਰੋਂ ਬਣਨੀ, ਇੱਕ ਅੰਦਰ ਰੂੜੀ ਹੈ, ਯਾਦ ਰੱਖੋ ਇੱਕ ਉੱਪਰੋਂ ਗੈਲ ਬਣਾਈ ਤੇ ਡਬਲ ਸੇਫ ਗਾਰਡ ਕੀਤੀ ਹੋਈ ਹੈ। ਇਹ ਕਿਉਂ ਹੁੰਦਾ ਇਸ ਤਰ੍ਹਾਂ, ਇਹ ਕਿੱਥੋਂ ਆਈ ਸਾਡੇ ਅੰਦਰ ਗੱਲ, ਕਿਉਂ ਦੋਏ ਖਾ ਨਥਿੰਗ ਨਥਿੰਗ ਗੁੱਡ ਔਰ ਬੈਡ, ਆਲ ਦਿਸ ਰਿਕੁਆਇਰ ਰੈਪੀਟੀਸ਼ਨ, ਅਗੇਨ ਅਗੇਨ ਰੈਪੀਟੀਸ਼ਨ ਦੀ ਲੋੜ ਹੈ ਸਾਡੇ ਅੰਦਰ, ਕਿਤੇ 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 ਕੋਈ ਕੰਡਾ ਚੁੱਕ ਜਾਵੇ, ਕਿਤੇ ਕੋਈ ਦਿਲ ਚੁੱਕ ਜਾਵੇ, ਦੇਰ ਇਜ਼ ਨਥਿੰਗ ਗੁੱਡ ਔਰ ਬੈਡ, ਥਿੰਕਿੰਗ ਮੇਕਸ ਇਟ ਸੋ। ਉਹੀ ਬੱਚਾ ਹੈ ਮਾਂ ਮਾਂ ਵਾਰੇ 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 ਜਾਂਦੀ ਹੈ, ਉਹ ਕਹਿੰਦੀ ਮੇਰਾ ਮਨ ਦਾ ਕਿੰਨਾ ਲਾਲ ਹੈ, ਕਿੰਨਾ ਸੋਹਣਾ ਹੈ, ਕਿੰਨਾ ਉਹ ਠੀਕ ਕਰਕੇ ਉਹ ਗੁੱਡ ਉਹਦੀ, ਤੇ ਉਹਦੇ ਵਾਸਤੇ ਤਾਂ ਉਹ ਪਰੀ ਸਾਦਾ ਹੈ, ਉਹਦੇ ਵਾਸਤੇ ਤਾਂ ਉਹ ਰੱਬ ਹੈ, ਤੇ ਗੁੰਡ ਕਹਿ ਦੇਖਣਾ ਨਾ ਲੱਗੇ ਘਾਹ ਕੋਲੇ ਨੱਕ ਮਿੱਡਾ ਹੈਗਾ ਕੀ ਹੈ, ਉਹ ਨੱਕ ਚਾਰ ਵੀ ਹੈ ਗੁੰਡ, ਤੇ ਉਹਦੇ ਵਾਸਤੇ ਉਹ ਥਿੰਕਿੰਗ ਹੈ ਨਾ, ਚੀਜ਼ ਤੇ ਗੁੱਡ ਥਿੰਕਿੰਗ ਮੇਕਸ ਇਟ ਸੋ। ਤੇ ਉਹੀ ਅੱਜ ਇੱਕ ਇੰਸਟੈਂਟ, ਮੈਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਦੇਖਦਾ, ਨਿੱਕੀਆਂ ਨਿੱਕੀਆਂ ਚੀਜ਼ਾਂ ਮੈਨੂੰ ਸਭ ਸਿਖਾ ਦਿੰਦੀਆਂ। ਅੱਜ ਮੇਰੇ ਪਿੱਛੇ ਕੋਈ ਬੀਬੀ ਬੈਠੀ ਸੀ, ਉਹਦੇ ਥੋੜੇ ਜਿਹਾ ਗੁੱਸੇ ਚ ਆ ਕੇ ਪਰੇ ਹੱਥ ਖਮੀ ਕੀ ਕਿਹਾ, ਤੇ ਉਹ ਦੂਸਰੀ ਬੀਬੀ ਨੇ ਮਹਿਸੂਸ ਕਿਆ, ਮੈਂ ਕਹਿ ਲਿਆ ਵੀ ਹੁਣ ਇਹਦੇ ਅੰਦਰੋਂ ਵੀ ਹਵਾ ਨਿਕਲੀ ਹੈ, ਤੇ ਉਹਨੇ ਵੀ ਖਾ ਲਈ ਉਹ ਹਵਾ। ਸੋ ਦੇਰ ਵਾਸ ਏ ਫ੍ਰਿਕਸ਼ਨ, ਫ੍ਰਿਕਸ਼ਨ ਕਦੋਂ ਹੁੰਦਾ ਜੇ ਉਹ ਚੀਜ਼ ਐ ਕਰਦੀ। ਸੋ ਦੇਰ ਵਾਸ ਕਿੱਥੋਂ ਨਿਕਲੀ ਹੈ ਫ੍ਰਿਕਸ਼ਨ, ਸੋ ਉਹ ਫ੍ਰਿਕਸ਼ਨ ਤਾਂ ਹੋ ਗਈ, ਉੱਥੇ ਉਹ ਚੀਜ਼ ਨਾ ਰਹੀ,